ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਬਾਬਾ ਲਾਡੀ ਸ਼ਾਹ ਜੀ। ਮੈਂ ਤੁਹਾਡਾ ਆਪਣਾ ਸਚਿਨ ਗਰੋਵਰ। ਅੱਜ ਗਊਆਂ ਦੇ ਲਈ ਹਰੇ ਚਾਰੇ ਦੀ ਸੇਵਾ ਸਾਡੇ ਵੀਰ ਵਿਕਰਮ ਗਰੋਵਰ ਵੱਲੋਂ ਦਿੱਤੀ ਗਈ ਹੈ। ਬਾਬਾ ਮੁਰਾਦ ਸ਼ਾਹ ਜੀ ਸਾਡੇ ਵੀਰ ਵਿਕਰਮ ਗਰੋਵਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ਣ ਅਤੇ ਉਹਨਾਂ ਦੇ ਪਰਿਵਾਰ ਨੂੰ ਸਦਾ ਖੁਸ਼ ਅਤੇ ਤੰਦਰੁਸਤ ਰੱਖਣ ਜੀ। ਜੈ ਬਾਬਾ ਮੁਰਾਦ ਸ਼ਾਹ ਜੀ, ਜੈ ਬਾਬਾ ਲਾਡੀ ਸ਼ਾਹ ਜੀ, ਜੈ ਸਾਈਂ ਵਿੱਕੀ ਸ਼ਾਹ ਜੀ, ਜੈ ਪੀਰ ਬਾਬਾ ਨਿਰਗੁਣ ਸ਼ਾਹ ਜੀ।